बिस्मिल्लाह रहमान रहीम। अल्लाह दे प्यारिया महबूबा, गल तेरे बनाई बनती है। मैं हूँ जमशेद कंग, तुसी वेख रहे हो यूट्यूब चैनल कंग चैनल। उम्मीद करना तुसी सारे ठीक ठाक हो वदे। अल्लाह पाक तुहानू सारिया ने जिंदगी दे, लम्मी तंदुरुस्ती दे। अच्छा, अज दा व्लॉग जिहड़ा है ना, गुरबत दे हवाले नाल है। साडे मुल्क विच जिहड़ा है ना, गुरबत ज़्यादा, आमदन कोई नहीं। जिन्हों की आमदन है वो भी अपना गुजारा करते ने, गुजारा इन्ना ही करते ने, बिल शिल दे सकते ने, इदू अगे नहीं। उन्होंने कोई विआह आ जाए तो उन्होंने कदाई पैसे मंगने पैंदे ने, ज़्यादा लागा नहीं करते। उत्थे 1000 रुपया दिहाड़े, 1000 नाल विचों 500-700 की तो सब्जी आउंदी है, घ्यो छड के लूण मरे छड के जिहड़ी सब्जी है वह इन्ने की आउंदी है। जिदे 3-4 बच्चे ने उस निरा वो बच्चियां नहीं पालना, बिल भी नहीं तार सकता। जे कोई माड़ी चंगी हो जानी है किसी को उस मंगने ने। साड़ी गौरमेंट नूं चाहिए इंडिया बंदियां दी, जिन्हां दी इनकम थोड़ी है वह महाना, उन्होंने पैसे देने अपनी इनकम जी वह शो करने इन्नी जी वही है। तू घट हो तो गौरमेंट पैसे दे दी। और जेडे बंदे कोल काम करते ने, बंदा महीने का उन्होंने टैक्स दे, उत्थे उन्हां दी पेंशन लगे जिन्ना जिहड़े इन्ना चिर कम करते ने। इदां यूरोप क्यों खुशहाल है, इत्थे तुसी किसे कोल भी कम करदे हो तुहाडा महीने का टैक्स देंदा है, बंदे का इलाज फ्री होंदा है, बंदे ने बड़ियां जिहियां सहूलतां देंदे ने। पाकिस्तान की देंदे ने, उत्थे मशीन रखे ने, मशीनां दी 1-1 करोड़ रुपया जिहड़ी महीने का खर्चा होंदा है, तेले दा, उन्हां दे अगों जिहड़े उस नाल बॉडीगार्ड रखे ने, अपने बिजनेस विच रखे। गौरमेंट के पैसे विच क्यों उस तनखा वही उन्होंने देनी है। कोई भी बंदा जिन्हें भी वड्डे अफसर ने, सारे गौरमेंट के जड़े वकार लभे ने, गौरमेंट का उन्हें पक्की पकाई गौरमेंट की तरफों उन्हें लभदी है। वह अपने तनखा विच करन गुजारा, उन्हें पता लगे महंगाई किन्नी के, वह तुहाडा कानून बनाने, वो अपना कानून पास करवाण दे, इन्या साडा खर्चे ने साडी तनखा वधाओ, उन्होंने सारा कुछ फ्री का लभदा, तुहाडे किंज कानून पास करन माड़े बंदे का। माड़े बंदे तो रोना है वड्डे अफसर के, अफसर जड़े ने अपना रोटी खा के सौ जाते हैं, उन्होंने महीने दे महीने तनखा ले लैनी, उन्होंने कोई मरे जीवे उन्होंने की लगे। यह उन्होंने कानून बनाना चाहिए। सारे हर पार्टी ने किसी ने भी तुसी वोट देंदे हो पे देवो उस गल्ले दा नहीं, इन्हां सारिआं नूं कानून बनाना चाहिए। पहला शो करन इन्नी तनखा तू घट, जिन्ने भी तनखा पैसे दे दी खाने पीने वास्ते वह पैसे देण दे, उस बंदे नूं वोट देवो। तुसी यह नहीं भाई किसी भी पार्टी का मशहूर है अपना एक शो करन इन्नी तनखा तू घट, असी जिहड़ा गौरमेंट आए उन्हां बंदे नूं पैसे दिआं दे, उन्हां नूं महीने का खाण पीण देवां दे। मैं वेखना इन्होंने कहड़ी पार्टी नहीं वोट लभदे। कोई बंदा ऐं दा कम करे हाँ, यह इलैक्शन लड़ते ने अपनी वड्डियों बनाने वास्ते, वड्डियों बनानी ने अपनी तनखावा क्यों लेंदे ने गौरमेंट को। कौंसलर है, चेयरमैन है, MPA, MNA, जिला कौंसल है, जिली चेयरमैन है, मशीर है, वजीर है, सारे साडे टैक्स विचों तनखा लेंदे ने। इन्हां तनखा लैने का कोई हक नहीं, अपने पैसों को जड़ा वे अपने खर्चे करन, इन्हां नाल बंदे रखने ने, कोई भी सिक्योरिटी रहने अपने कारोबार विच, उन्हां बंदियां ने तनखावां देण। मैं वेखना किन्ने नाल बॉडीगार्ड रखते ने, एक बॉडीगार्ड ते ना आए तो गल करियो। SHO है, उन्हें कड़ी जरूरत है नाल बॉडीगार्ड रखने की, उस नाल पुलिस वाले 2-3 लाए होते। इन्होंने तनखावान ने साडे टैक्स विचों जांदियां ने, साडे टैक्स ते फिर कम ही करन, कोई माड़े बंदे वास्ते घूक बनाण दिन असी यह देने। पाकिस्तान कोई टिकटॉक ते पिस्तौल शो करके फायर कर छड़े, वो पुलिस वाले उन्हें चुक खड़दे ने, गुड्डे चाड़दियां कोई वीडियो दी वेख लैन किसी की, उन्होंने चुक खड़दे ने। आप असले नार थावें शो करते ने, कोई बंदा किसी के घर अगर फायर कर जाए या किसी ने फायर मारे
ਉਹ ਬੰਦਾ ਦਰਖਾਸਤ ਦੇ ਦੂਜੇ ਦਿਹਾੜੇ ਉਹ ਜ਼ਮਾਨਤ ਉਹਦੀ ਪੱਕੀ ਹੋ ਜਾਂਦੀ ਹੈ, ਵਕੇਸ ਖਤਮ ਹੋ ਜਾਂਦਾ। ਐਂ ਤਾਂ ਸਾਡੇ ਕਾਨੂੰਨ ਨੇ, ਕਿਉਂ ਮਾੜਿਆਂ ਬੰਦਿਆਂ ਵਾਸਤੇ ਸਾਰੇ ਕਾਨੂੰਨ ਨੇ, ਤਗੜਿਆਂ ਵਾਸਤੇ ਨਹੀਂ। ਹਰ ਬੰਦੇ ਨੇ ਇੱਕ ਕਾਨੂੰਨ ਦੇ ਮੁਤਾਬਕ ਹੋਣਾ ਚਾਹੀਦਾ। ਕਿਸੇ ਨੂੰ ਕੋਈ ਫੈਰ ਮਾਰਦਾ ਉਹਨੂੰ ਸਜ਼ਾ ਹੋਣੀ ਚਾਹੀਦੀ। ਉਸ ਇੰਨੀ ਉਹ ਨੌਬਤ ਤੱਕ ਗਿਆ ਕਿਉਂ ਹੈ, ਇੰਨੀ ਅਗਲੇ ਇਸ ਨੌਬਤ 'ਤੇ ਉਹਨੇ ਲਿਆਂਦਿਆ ਕਿਉਂ ਹੈ, ਉਹਨਾਂ ਨੇ ਸਜ਼ਾ ਹੋਣੀ ਚਾਹੀਦੀ ਹੈ ਦੋਵਾਂ ਘਰਾਂ ਨੇ। ਮੈਂ ਵੇਖਣਾ ਦੂਜੇ ਦਿਹਾੜੇ ਪਰਚੇ ਘੱਟ ਹੁੰਦੇ ਨਹੀਂ ਆ, ਨਹੀਂ ਤੁਸੀਂ ਪਰਚਾ ਕਰਾਉਣ ਵਾਸਤੇ MP MLA ਕੋਲ ਜਾਂਦੇ ਹੋ, ਪੁਲਿਸ ਵਾਲੇ ਜਿਹੜੇ ਨੇ ਉਹ ਪਰਚਾ ਕਿਉਂ ਨਹੀਂ ਕਰਦੇ? ਆ ਜਾ ਕੇ ਅਸੀਂ ਇੰਡੀਆ ਨੂੰ ਅਟੈਕ ਕਰਦੇ ਹਾਂ। ਇੰਡੀਆ ਸਾਡੇ ਨਾਲ ਕਸਮ ਅੱਲਾ ਦੀ 700 ਵਾਰੀ ਬਿਹਤਰ ਹੈ। ਤੁਸੀਂ ਉੱਥੇ 15 'ਤੇ ਕਾਲ ਕਰੋ ਨਾ, ਉਹ ਆ ਜਾਂਦੇ ਨੇ। ਸਾਡੀ ਪੁਲਿਸ ਪੰਜਾਬ ਦੀ ਬਲਕਿ ਪਾਕਿਸਤਾਨ ਦੀ ਹਿਲਦੀ ਨਹੀਂ। ਤੁਸੀਂ ਮੀਡੀਆ 'ਤੇ ਅਕਸਰ ਵੇਖਦੇ ਹੋ ਉਹ ਅੱਧਾ ਘੰਟਾ ਲੱਗ ਜਾਂਦਾ ਜਾਂ ਤੱਕ ਉਸ ਜਗ੍ਹਾ 'ਤੇ ਪੁਲਿਸ ਵਾਲੇ ਨਹੀਂ ਅੱਪੜਦੇ। ਕਿਉਂ ਨਹੀਂ ਅੱਪੜਦੇ? ਉਹਨਾਂ ਕੋਲ ਮੰਥਲੀ ਲੈਂਦੇ ਨੇ, ਮਹੀਨੇ ਦੇ ਮਹੀਨੇ। ਇੰਡੀਆ ਦੀ ਪੁਲਿਸ ਦੇ ਤੁਸੀਂ ਮੀਡੀਆ ਸਾਡਾ ਸੁਣਾਉਂਦਾ ਉੱਥੇ ਇੰਝ ਹੋ ਗਿਆ, ਮੋਦੀ ਇੰਝ ਕਰ ਛੜਿਆ। ਮੋਦੀ ਅੱਲਾ ਦੀ ਕਸਮੇ ਇੰਨਾ ਕੁ ਕੰਮ ਉਸ ਇੰਡੀਆ ਵਿੱਚ ਚੁੱਕੇ ਹੈ ਤੁਸੀਂ ਸੋਚ ਵੀ ਨਹੀਂ ਸਕਦੇ। ਇੰਡੀਆ ਦੇ ਬੰਦੇ ਨਾਲ ਬੋਲੋ, ਤੁਹਾਨੂੰ ਆਪਣੇ ਜਿਹੜਾ ਵਾ ਦੱਸੇ ਵਾ ਸਾਡੇ ਵਾਸਤੇ ਮੋਦੀ ਕਿੰਨਾ ਕੁ ਤਾਂ ਲਿਆਂਦਾ ਇੰਡੀਆ, ਸਾਡੀਆਂ ਗੌਰਮੈਂਟਾਂ। ਅਸੀਂ ਕਹਿੰਦਾ ਆਖੀਏ ਵੀ ਤੂੰ ਭੈੜਾ, ਸਾਡਾ ਹਰ ਮਹਿਕਮਾ ਭੈੜਾ, ਹਰ ਮਹਿਕਮੇ ਰਿਸ਼ਵਤ ਚੱਲਦੀ ਹੈ। ਸਾਡੇ ਤੁਰ ਜੋ ਜਿਹੜਾ ਵਾ ਸੈਕਟਰੀ ਕੋਲ ਆਪਣੀ ਡੇਟ ਆਫ ਬਰਥ ਕਢਾਉਣ ਵਾਸਤੇ, ਤੁਹਾਡੇ ਕੋਲ ਉਹ ਪੈਸੇ ਲਏਦਾ। ਉਹਨਾਂ ਮੁਲਕਾਂ ਵਿੱਚ ਤੁਸੀਂ ਈਮੇਲ ਕਰੋ, ਤੁਹਾਨੂੰ ਈਮੇਲ 'ਤੇ ਤੁਹਾਡੀ ਡੇਟ ਆਫ ਬਰਥ ਸੈਂਡ ਕਰਨ ਦੇ, ਕਿਉਂ ਉੱਥੇ ਪੈਸਾ ਨਹੀਂ। ਹਰ ਕੰਮ ਜਿਹੜਾ ਸੈਕਟਰੀ ਹੈ ਤੁਹਾਡੇ ਮਤਹਿਤ ਹੈ, ਉਸ ਤੁਹਾਡੀ ਯੂਨੀਅਨ ਕੌਂਸਲ ਵਿੱਚ ਜਿੰਨੀ ਵਾਰੀ ਡੇਟ ਆਫ ਬਰਥ ਕਢਾਉਣ ਜਾਓ ਉਹ ਰੱਖ ਬਣਦਾ ਤੁਹਾਡੀ ਕੱਢ ਕੇ ਦੇਣੀ। ਤੂੰ ਤੁਹਾਡੇ ਉੱਥੇ ਅਸੀਂ ਕਢਾਉਣ ਟੁਰ ਜਾਈਏ ਦੂਜੀ ਵਾਰੀ ਆਖਦੇ ਨੇ ਰੁਪਈਆ 1000 ਲੱਗੇ ਦੇ, 50 ਰੁਪਈਆ ਫੀਸ ਹੈ। ਫੀਸ ਕਾਹਦੀ ਹੈ? ਉਹਨਾਂ ਵਰਕਾਂ ਉਹ ਫੋਟੋ ਕਾਪੀ ਕੱਢ ਕੇ ਦੇਣੀ ਹੈ, ਉਹ ਫੀਸ ਹੈ। ਉਹਨਾਂ ਨੇ ਆਨਲਾਈਨ ਕਰਨਾ ਚਾਹੀਦਾ, ਤੁਹਾਡਾ ਜਿਸ ਟਾਈਮ ਦਿਲ ਕਰੇ ਆਪਣੀ ਡੇਟ ਆਫ ਬਰਥ ਕਢਾਓ। ਅਸੀਂ ਕਹਿੰਦੇ ਆਖੀਏ ਵੀ ਤੂੰ ਸਾਡੇ ਮੁਲਕ ਦੇ ਇਸ ਬੰਦੇ ਘੋਕ ਕਰਨੇ ਨੇ, ਕੋਈ ਬੰਦਾ ਨਹੀਂ। ਜਿਹੜੀਆਂ ਤਨਜ਼ੀਮਾਂ ਬਣੀਆਂ ਨੇ ਪਿੰਡਾਂ ਵਿੱਚ ਵੈਲਫੇਅਰ ਸੁਸਾਇਟੀ ਵਾਲੀਆਂ, ਇਹ ਕੰਮ ਸਾਡੀਆਂ ਗੌਰਮੈਂਟਾਂ ਦੇ ਨੇ, ਜਿਹੜੇ ਸਾਡੇ ਪ੍ਰਾਈਵੇਟ ਬੰਦੇ ਆ ਕੰਮ ਕਰਦੇ ਨੇ ਸਫਾਈ ਵਾਲਾ। ਇਹ ਸੈਕਟਰੀ ਦਾ ਕੰਮ ਹੈ ਸਫਾਈ ਕਰਵਾਉਣੀ, ਸਾਡਾ ਟੈਕਸ ਜਾਂਦਾ ਸੈਕਟਰੀ ਨੂੰ, ਟੈਕਸ ਵਿੱਚੋਂ ਤਨਖਾਹ ਲੈਂਦਾ। ਇਹ ਸਾਰੇ ਮਹਿਕਮੇ ਸਾਡੇ ਟੈਕਸ ਵਿੱਚੋਂ ਤਨਖਾਹ ਲੈਂਦੇ ਨੇ। ਅਸੀਂ ਇੱਥੇ ਕਰਨੇ ਆ ਪਿਛਾਂ ਪੈਸੇ ਮਹੀਨੇ ਦੇ ਮਹੀਨੇ ਪਾਉਂਦੇ ਹਾਂ, ਸਾਡੇ ਉਹ ਵਿੱਚੋਂ ਢੇਰ ਸਾਡੇ ਰੁਪਈਆ ਜਿਹੜਾ ਗੌਰਮੈਂਟ ਖਾਂਦੀ ਹੈ। ਅਸੀਂ ਆਪਣੀ ਹੱਕ ਦੀ ਆਵਾਜ਼ ਉਠਾਵਾਂ ਦੇ, ਸਾਡੇ ਮੁਲਕ ਵਿੱਚ ਜਿਹੜਾ ਵਾ ਇਹ ਕਾਨੂੰਨ ਬਣਨਾ ਚਾਹੀਦਾ। ਕਾਨੂੰਨ ਬਣਿਆ ਇਹਦੇ 'ਤੇ ਅਮਲ ਦਰਾਮਦ ਕੋਈ ਨਹੀਂ, ਜਿਹੜੀ ਹਕੀਕਤ ਹੈ। ਅਮਲ ਦਰਾਮਦ ਕਿਸ ਕਰਾਉਣਾ? ਅਫਸਰਾਂ ਕਰਾਉਣਾ। ਅਫਸਰ ਆਪ ਜਿਹੜਾ ਵਾ ਰਿਸ਼ਵਤ ਲੈਂਦੇ ਨੇ। ਇਹਨਾਂ ਬੜਾ ਜਿਹਾ ਅਫਸੋਸ ਲੱਗਦਾ ਇਹਨਾਂ ਗੱਲਾਂ 'ਤੇ ਆ ਕੇ, ਵਾ ਸਾਡੇ ਮੁਲਕ ਵਿੱਚ ਕਾਨੂੰਨ ਹੀ ਕੋਈ ਨਹੀਂ, ਕਾਨੂੰਨ ਹੈ ਨਹੀਂ, ਅਮਲ ਦਰਾਮਦ ਕੋਈ ਨਹੀਂ। ਕਿਸੇ ਨੂੰ 50 ਰੁਪਈਆ ਦਿਓ ਨਾ ਉੱਥੇ, ਇਹ ਜਿੱਡੇ ਵੱਡੇ ਅਫਸਰ ਨੇ ਪੁਲਿਸ ਵਿੱਚ ਨੇ ਜਿਹੜੇ ਵੀ ਮਹਿਕਮੇ ਵਿੱਚ ਨੇ, ਇਹਨਾਂ ਦੇ ਮੂੰਹ 'ਤੇ 500 ਰੁਪਈਆ ਦਿਓ ਨਾ, ਕਸਮ ਅੱਲਾ ਦੀ ਉਸੇ ਟਾਈਮ ਤੁਹਾਡਾ ਕੰਮ ਕਰਨ ਦੇ। ਮੈਂ ਨਾ ਕੀ ਇਹਨਾਂ ਦੀ ਪਾਵਰ ਹੈ, ਸਿਰਫ 500 ਰੁਪਈਆ, ਐਡਾ ਵੱਡਾ ਅਫਸਰ ਹੋ ਕੇ 500 ਰੁਪਈਆ ਲੈ ਕੇ ਤੁਹਾਡਾ ਕੰਮ ਕਰਦਾ, 1000 ਰੁਪਈਆ ਲੈ ਕੇ ਤੁਹਾਡਾ ਕੰਮ ਕਰਦਾ, ਉਹ ਕਿੱਡੇ ਤੁਸੀਂ ਅਫਸਰ ਹੋ? ਮਾੜਾ ਬੰਦਾ ਫਿਰ ਵੀ ਤੁਹਾਡੇ ਕੋਲ ਕੰਮ ਕਰਵਾਉਂਦਾ, ਤੁਹਾਨੂੰ ਡੁੱਬ ਕੇ ਮਰਨਾ ਚਾਹੀਦਾ, ਗੌਰਮੈਂਟ ਦੀ ਤਨਖਾਹ ਵੀ ਲੈਂਦੇ ਆ। ਤੁਸੀਂ ਆਖਦੇ ਹੋ ਬੰਦਾ ਸਾਨੂੰ ਦਿੰਦਾ ਆਪਣੀ ਮਰਜ਼ੀ ਨਾਲ, ਉਹ ਰਿਸ਼ਵਤ ਹੈ। ਫਿਰ ਤੁਹਾਨੂੰ ਵੇਖਣਾ ਵਾ ਤੁਸੀਂ ਵੀ ਕਿੱਡੇ ਹੱਕ ਲਾਲਦੇ ਵਾ, ਕਿੰਨੇ ਕੁ ਖਾਂਦੇ ਹੋ ਬੰਦੇ? ਸਾਰੇ ਉੱਥੇ 2 ਨੰਬਰ ਪੈਸਾ ਖਾਂਦੇ ਨੇ। ਕਿਹੜੇ ਬੰਦੇ ਨੂੰ ਬੰਦਾ ਕਿ ਤੂੰ ਠੀਕ ਹੈ ਤੂੰ ਗਲਤ ਹੈ? ਸਾਰੇ 2 ਨੰਬਰ ਪੈਸੇ 'ਤੇ ਪਾਲ ਰਹੇ ਨੇ। ਹਰ ਇੱਕ ਦਾ ਬੱਚਾ ਜਿਹੜਾ ਵਾ 2 ਨੰਬਰ ਰੁਪਈਏ ਵੱਲ ਧਿਆਨ ਹੈ। ਤੁਸੀਂ ਕੋਈ ਵੀ ਜਿਹੜਾ ਵੀ ਬੱਚਾ ਪੜ੍ਹਦਾ ਨਾ ਪਿਆ ਚੰਗਿਆਂ ਨੰਬਰਾਂ ਨਾਲ, ਔਰ ਆ ਵੀ ਦਿਲ ਹੋਵੇ ਤਾਂ ਮੈਂ ਇਹ ਕੰਮ ਸ਼ੁਰੂ ਕਰਾਂ, ਇਹਦੇ ਵਿੱਚ ਮੈਨੂੰ ਰੁਪਈਆ 2 ਨੰਬਰ ਨਾਲ ਬੜਾ ਲੱਭਣਾ। ਕਿਹੜੇ ਬੰਦੇ ਨੂੰ ਬੰਦਾ ਆਖੇ ਤੂੰ ਠੀਕ ਹੈ ਤੂੰ ਗਲਤ? ਵੀਡੀਓ ਦਾ ਜਿਹੜਾ ਨਾ ਵਾ ਇੱਥੇ ਹੀ ਖਤਮ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਕੰਗ ਚੰਨਣ ਪੇਜ ਨੂੰ ਜਿਹੜਾ ਫੇਸਬੁੱਕ 'ਤੇ ਨੂੰ ਫੋਲੋ ਕਰੋ। ਅੱਲਾ ਪਾਕ ਤੁਹਾਡੀ ਲੰਮੀ ਜ਼ਿੰਦਗੀ ਦੇ, ਹੱਕ ਲਾਲ ਦੀ ਕਰਕੇ ਖਾਓ ਅਤੇ ਹੱਕ ਲਾਲ ਦੀ ਜਿਹੜਾ ਵਾ ਦੂਜਿਆਂ ਨੂੰ ਵੀ ਕਰਨ ਦਿਓ। ਅੱਲਾ ਹਾਫਿਜ਼।